دسواں جتنا کا اپنے پاس ہے اس میں شکلا کرنے کی کوشش کرو، سارے ہی دسواں کو پوتر کرا تو سب کچھ بول رہا کرو، کیونکہ یہ بات آخر غیر کا جس کرنا ہے، نام لیت گوند کا سلکی صحیح رسنا، ویسن کا نام جپن کر کے ہری کا جس کرن کر کے عوام نے سدھی سے پوترتا حاصل ہوں ہے، اس کی سفلتا ہوں ہے، اس واسطے پہلے لاس بولا کرے گا، دوسرے پاس سارے بھائی تیسرے پاس بچے سب کچھ بولنے کی کوشش کرا دو، دربارے سوامی شرم پر Thank you.
ਆਪਣੇ ਖਿਆਲਾਂ ਨੂੰ ਬਾਹਰ ਕੰਢੀ ਤੇ ਚਲ ਕਰੋ, ਕਿਉਂਕਿ ਖਿਆਲ ਦੇ ਟਕਾ ਤੋਂ ਬਿਨਾਂ ਹਰੀ ਜਸ ਦਾ ਆਨੰਦ ਔਰ ਗੁਰੂ ਬਾਬਾ ਜੀ ਦੀ ਸਿੱਖਿਆ ਦੀ ਸਮਝ ਇਉਂ ਨਹੀਂ ਪਿਆ ਕਰਦੀ ਜਿਵੇਂ ਕਿਸੇ ਦੇ ਸਾਹਮਣੇ ਇੰਨੀ ਦੇਰ ਤੱਕ ਅੱਛੀ ਤਰ੍ਹਾਂ ਕਿਸੇ ਨਹੀਂ ਖਲੋ ਜਾਂਦਾ, ਚਿਹਰਾ ਨਹੀਂ ਦਿਸਿਆ ਕਰਦਾ। ਵਿਸ਼ਵਾਸ ਦੇ ਖਿਆਲ ਦੇ ਟਕਾ ਦੀ ਬੜੀ ਭਾਰੀ ਜ਼ਰੂਰਤ ਹੈ। ਭਾਵੇਂ ਸਤਸੰਗੀ ਪੁਰਸ਼ ਵਾਸਤੇ ਤਿੰਨ ਸੁਨਹਿਰੀ ਅਸੂਲ ਦੱਸੇ ਹਨ, ਪਹਿਲੀ ਸ਼ਰਧਾ ਹੈ, ਦੂਸਰਾ ਨਿਰਮਾਣਤਾ ਹੈ, ਤੀਸਰਾ ਜੁਗਤੀ ਇਕਾਗਰਤਾ ਹੈ। ਇਹਨਾਂ ਅਸੂਲਾਂ ਨੂੰ ਮੁੱਖ ਰੱਖਦਿਆਂ ਹੋਇਆ ਜੋ ਪ੍ਰੇਮੀ ਸਤਸੰਗ ਕਰਨ ਦਾ ਆਦੀ ਹੋ ਗਿਆ, ਕੋਈ ਸਤਸੰਗ ਤੋਂ ਪੂਰਾ ਪੂਰਾ ਲਾਭ ਉਠਾਇਆ ਕਰਦਾ ਹੈ। ਉਸਨੂੰ 100% ਲਾਭ ਪ੍ਰਾਪਤ ਹੁੰਦਾ ਹੈ। ਸ਼ਰਧਾ ਸਾਰੇ ਸਾਧਨਾਂ ਵਿੱਚੋਂ ਮੁੱਖ ਸਾਧਨ ਹੈ। ਜਦੋਂ ਚਿੱਤੀ ਸ਼ਰਧਾ ਦ੍ਰਿੜ ਹੋ ਗਈ, ਬਾਕੀ ਦੇ ਸਾਧਨ ਸੁਖੈਨ ਹੀ ਉਸਨੂੰ ਪ੍ਰਾਪਤ ਹੋ ਜਾਂਦੇ ਹਨ। ਕੱਲ੍ਹ ਆਪਣੇ ਸੁਣਿਆ ਹੀ ਹੈ ਧੰਨਾ, ਜੋ ਕਿ ਬਿਲਕੁਲ ਅਨਪੜ੍ਹ ਔਰ ਬਹੁਤ ਛੋਟੀ ਉਮਰ ਦਾ, ਸਿਰਫ 14-15 ਸਾਲ ਦੀ ਉਮਰ, ਕਿਸ਼ੋਰ ਅਵਸਥਾ ਦਾ ਜੱਟਾਂ ਦਾ ਮੁੰਡਾ, ਸ਼ੁੱਧੀ ਪਵਿੱਤਰਤਾ ਕੁਛ ਨਹੀਂ ਸੀ ਜਾਣਦਾ, ਪਰ ਉਸਦੇ ਚਿੱਤ ਵਿੱਚ ਸਰਲੋਚਨ ਦੇ ਬਚਨ ਸੁਣ ਕੇ ਸ਼ਰਧਾ ਹੋ ਆਈ। ਕਿਉਂਕਿ ਭਾਈ ਗੁਰਦਾਸ ਨੇ ਦੱਸਿਆ ਹੈ ਬਾਹਮਣ ਪੂਜੇ ਦੇ ਉੱਤੇ, ਧੰਨਾ ਗੁਰੂ ਚਰਾਵਣ ਜਾਵੇ ਧੰਨੇ ਵਿੱਚਾ ਚੱਲਦੇ, ਇੱਥੇ ਬਾਹਮਣ ਕਹਿ ਸਮਝਾਵੇ ਸਾਗਰ ਦੀ ਸੇਵਾ ਕਰੇ, ਜੋ ਇੱਛੇ ਸੋਈ ਫਲ ਪਾਵੇ। ਵਾਹਿਗੁਰੂ ਦੀ ਭਗਤੀ ਕੀਤਿਆਂ ਸਰਲੋਚਨ ਕਹਿੰਦਾ ਧੰਨੇ ਨੂੰ ਸਭ ਕੁਛ ਹੀ ਮਿਲ ਜਾਂਦਾ ਹੈ, ਦੀਨ ਦੁਨੀਆ ਪਰਮੇਸ਼ਰ ਜੀਵਨ ਮੁਕਤੀ ਆਦਿ ਸਭ ਵਸਤੂ ਦੀ ਪ੍ਰਾਪਤੀ ਰਹਿਣ ਦੇ ਭਜਨ ਵਿੱਚ ਹੈ। ਤਾਂ ਤੇ ਪਰਮੇਸ਼ਰ ਦੇ ਭਜਨ ਦੇ ਫਾਇਦੇ ਲਾਭ ਗੁਣ ਸਾਰੇ ਕਿਵੇਂ ਵਰਣ ਕੀਤੇ ਜਾ ਸਕਦੇ ਹਨ। ਇਉਂ ਕਹਿਣ ਦੀ ਦੇਰ ਸੀ ਧੰਨੇ ਦੇ ਚਿੱਤ ਵਿੱਚ ਇੱਕ ਲਖਤੀ ਇਉਂ ਸ਼ਰਧਾ ਹੋ ਆਈ, ਜਿਵੇਂ ਸਾਫ਼ ਅਤੇ ਸ਼ੁੱਧ ਕੱਪੜੇ ਨੂੰ ਰੰਗ ਵਿੱਚ ਡੁਬੋਈਏ, ਬਹੁਤ ਸੋਹਣਾ ਰੰਗ ਚੜ੍ਹ ਜਾਂਦਾ। ਕਈਆਂ ਸ਼ਰਧਾ ਹੋਣ 'ਤੇ ਉਸਨੇ ਪ੍ਰਾਰਥਨਾ ਕੀਤੀ, ਧੰਨਾ ਕਰਦਾ ਜੋ ਦਿਲੀ ਮੈਂ ਵੀ ਦੇ ਜੋ ਇੱਕ ਦੁੱਧ ਪਾਵੇ। ਕਹਿਣ ਲੱਗਾ ਫਿਰ ਅਗਰ ਇਹੋ ਜਿਹੀ ਗੱਲ ਹੈ, ਪਰਮੇਸ਼ੁਰ ਦੇ ਭਜਨ ਵਿੱਚ ਸਾਰੀਆਂ ਹੀ ਸ਼ਕਤੀਆਂ ਹਨ, ਸਭ ਕੁਛ ਹੀ ਭਜਨ ਕੀਤਿਆਂ ਮਿਲ ਜਾਂਦਾ ਹੈ, ਤਾਂ ਫਿਰ ਮੈਨੂੰ ਵੀ ਦੱਸ, ਮੈਂ ਵੀ ਭਜਨ ਕਰਿਆ ਕਰਾਂ। ਜੋ ਧੰਨੇ ਨੇ ਪ੍ਰਾਰਥਨਾ ਕੀਤੀ, ਆਹ
सब चीज जिसके मन विश्वास पर भी आया सत्य ज्ञान किस मन आया श्रद्धावान लगते गया वेदांत ज्ञान प्राप्ति वास्ते चित्त की शुद्धि और एकाग्रता लाजमी है जरूरी है। मन की एकाग्रता शुद्धि वास्ते चार साधन जिज्ञासु जरूर चाहिए हैं विवेक बैराग कृष्णी से मनुष्यता कृष्णी कठे छेद आते हैं संदम प्राण प्रतीक्षा श्रद्धा समाधान इन्हों छे कृष्णी कहते हैं इन्हों की श्रद्धा गुरु बचना से और शास्त्र से श्रद्धा होनी लाजमी है। जिन्हें भी कम होंगे इसे अतुल्य युक्ति द्वारा ही होया करते बगैर युक्ति बगैर किसी खास असूल के किसी कम का शरीर चढ़ना मुश्किल ही नहीं बल्कि नामुमकिन होया करता। इस वास्ते श्रद्धा लाजमी है कि वचन सुन के धन्य दे चित विच विशेष श्रद्धा हो आई कहने लगा अगर यही गल है परमेश्वर के भजन में सब कुछ ही मिल जाता है तो मैनू भी भजन करना दस इस सालग्राम की मूर्ति इन्हें भगवान की मूर्ति मैनू भी दे जिस करके मैं भी करया कर। यह गल सुन के त्रिलोचन चुप हो गया और हैरान भी होया बिल्कुल बिल्कुल अनपढ़ सीधा साधा जटाना मुंडा शुद्धि पवित्रता कुछ नहीं जानता जिन्नी देर तक सुता उठ के बिना मुंह धोते दवाइया रोटियां लस्सी नाल नहीं खा लेंदा इन्नी चैन नहीं भजन पाठ पूजा इस तो किवें हो सकना है। इसके वास्ते तो पहले स्वर्ग से जागना पैंदा है शौचापन कुरला करके स्नान आदि करना पैंदा है तीर्थ शुद्धि करनी पैंदी उस तो बाद बैठ के भजन करना पैंदा है जो कुछ छकना है फिर अपने भगवान चुका के फिर छकना पैंदा है। इसने सवाल वटा कर दिता कि वो ये तो होना नहीं साधु इतनी देर तक श्रद्धा विश्वास पूरा ना हो कोई किसी काम करने वाला ना विशेष सब कुछ कुछ छेती छेती दसिया नहीं करते ये एक अजूल की गल है जिमें बड़ा बेचिंता पूरा हो गए आम आदमी को ज्वारी तैयार नहीं करता वो जान रहे इतने किड़ा कदर करनी है। इसी तरह ही यह गल त्रिलोचन ने समझी एक मिसाल छुट्टी जी श्रद्धा तो बिना यानी अधिकार तो बिना सतपुरुष उपदेश नहीं कराया करते क्यों कबीर जी ने कथा ऐसे कथन किया है
मेरा घंटन को न पते न पार्क न घास नहीं हो जिन घास गुण वेची है ता गुण संग हो जाए गुण का घास जे मिले ता गुण लाख विकार घास तो बिना गुण कदर नहीं करया करता कदर नहीं पाया करता ये असूलन गल है किस कोई महात्मा किसी पिंड तो बाहर छोटी जी जगह है कुटिया है किसी स्नान वगैरह वास्ते उन्होंने उत्तुई लगी हुई है चार तेरे बागला बगलिया है उत्ते रेंदे हैं परमेश्वर का भजन करते हैं चार तेरे जिमीदारा के खेत जमीन किसी जिमीदार अपना कम कार करता करा कई दफा मैंने महात्मा के पास आ बैठा कर उसने कहना बाबा जी सुने महात्मा के पास परमेश्वर का भजन होंगे नाम जपते नाम जपने जूतियाँ उत्ते भी सुने बहुत होंगे कृपा करके मैनू ही भजन करना दसो ये सुन के महात्मा कहने लगे अजय तू पहलियां पहलियां गल्लां जिहड़ियां भजन करन तो पहले त्याग करनियां बनदियां हन निंद नहीं करन मदरा माह जुआ खती दुराचार आदि ये कम छड़ दे फिर तेनू भजन भी दस्या जाएगा तो भजन खरी भी होगा खैर इन्नी गल की चला गया कुछ दिन बाद आके फिर कहन लगे बाबा जी भजन दो और कह लगे जिड़िया गल्ला तेनू दसिया सन ये मदरा माह जुआ खती दुराचार आदि ये छड़िया कहना कह लगे ये भी छड़ देंगे पर भजन का पहला दसो और कह लगे नहीं भाई इतनी देर तक कपड़े में मैल है तो धियाई है उसनों रंग नहीं चढ़िया करता जिनी देर तक यह जे निंद नहीं कर्म नहीं छड़े जाते मन भजन में टिकाकर नहीं होया करता भजन में टिकिया नहीं करता टिका तो बिना सुख से शांति आनंद की प्राप्ति नहीं होया करती पहले इन्होंने त्यागना लाजमी है जिमें डॉक्टर लोग किसी मरीज को दवाई देने वेले कहते हैं आ दवाई यूं खानी है इस तरीके से इसको वरतना है पर खट्टा मीठा आ इं चीज़ा नहीं खानिया इन्हों त्याग दे इसलिए आ देगी होर चीज़ा खान पान वास्ते कहना जेकर डॉक्टर के कहे मुताबिक परहेजी पर त्यागदा है और परहेज रखता है उसके कहे अनुसार दवाई में ठीक ठीक इस्तेमाल करता है उसको सेहत प्राप्त हो जाती है तंदुरुस्ती मिल जाती है सुखी हो जाता है इसी तरह यह जीव भी जन्म जन्मांतरा का रोगी है मम्मी का बेसुख का रोग लग्या होया है जिस करके बार बार जमदा है मरदा है दुखी होंदा अनेक दुखों कष्टों को सह रहा है इसका इलाज इसकी दवाई रहिंदा भजन ही है पर उस भजन करने वास्ते सतपुरुष हकीम या डॉक्टर होंगे तो इस जिज्ञासु को पहले निंदनीय कर्मों का परित्याग दसते हैं मदरा माह जुआ ठगी निंदा वड़ी आदि जितनी निंदनीय कर्म इन्हों का परित्याग करो सत्कर्मा वाल प्रवृत्ति दसते हैं और फिर उसमें भजन में प्रवृत्त करते हैं गुरु घर अमृत छका के यही कुछ दसाया जाता है निंदनीय कर्मों का परित्याग सत्कर्मा की प्रवृत्ति और अब करना दसाया जाता पहला स्टेप यही है इसका मतलब भी यही कुछ है यूं करके डॉक्टर भी नहीं यहोजा कम कर जो करते हैं और शफा प्राप्त कर लेंगे अगे वास्ते जन्म जन्मात्रा का जन्म का चक्कर उसको खत्म कर लेंगे तो यूं जो महात्मा ने कहा वो जी गल दसिया दी भाई वो त्यागियां कि ना कह लगा बाबा जी वो भी छड़ देंगे पर भजन तो करना दसो ना
नहीं भाई, कहने लगे जितनी देर तक बदतेजी नहीं त्याग करता बीमार, उसमें दवाई फली उतनी होंगी, बल्कि सियाने लोग तक कहने केयर इज बेटर देन क्योर, यानी दवाई के नालों परहेज वही चीज होंगी है। कई बीमारियों का परहेज नाल ही हट जाए होंगे। क्यों करके उन्हें नहीं त्याग गया, ये खैर फिर चला गया। कुछ दिन बाद आके फिर कहता है बाबा जी भजन करना दसो, तो कहे वह गल् जी तेन दसिया सन त्यागियां के ना, कह लगे जी वह भी छड़ देंगे भजन तो दसो। अखीर उन्हें सोचा बड़ी मोटी मत वाला बंदा है, एक दो चार बारी कहे तो नहीं समझिया, जरा इसने युक्ति ना समझाया जाए चंगा। एक दिन महात्मा इकले रहने पिछा मंगन वास्ते अपने बर्तन के बच्चे लिद पा के लै गए, अगे जाके उसके दरवाजे मूहरे सतनाम की आवाज दिखती, जिवें सिक्खू लोग पिछा मंगन वास्ते आटा रोटी आदि मंगन वास्ते कहते होंगे, कोई ना कोई लफ्ज वरत्या करते हैं। उन्हें सुन के अंदरों आटे का बुक भर के ले आंदा, भी इन्होंने बर्तन में पा दें। उन्होंने वह बर्तन अगे कर दिता, जो तो निगाह मारी वह बर्तन में लिद पई हुई है। वह कहता बाबा जी लिता डोल तो फिर मैं आटा पाऊंगा। कहते तैं की लेना है, आटा पा दे। नहीं, कह लगा महाराज आटा खराब हो जू, लिद डोल दो फिर मैं आटा पा दूंगा। कहे तैं की लेना इस गल से, तो ये पाकर महाराज साढ़ा दान किया व्यर्थ चला जाएगा, फिर असं दृष्टि दान कर दें किसी फायदे वास्ते करते हैं। आटा लिद विच मिल गया, खान के काम का थोड़ो रहना है, तो किस काम आया साडा दान किया व्यर्थ चला गया। खैर उन्होंने लिद नहीं डोली, उन्हें आटा नहीं पाया। महात्मा मुड़ गए किसी तरह। कुछ दिन तो बाद आके फिर कहन लगा बाबा जी भजन करना दसो। कहे वह गल्लां जिहड़ियां तैनू त्यागण वास्ते दसनिया सन, चरा माह जीवा छबी पुरा चार हो, कई निंदनी बुरे कर्म छुटे के ना। कह लगे महाराज वह भी छड़ देंगे, भजन का पहला दसो। कह लगे इं दस उन्हें आटा ना पाया था। कह लगे महाराज तुम सियाने हो, लिद विच आटा पाया होया खराब हो जाता है, खाने लैके नहीं रहना होंगे। अभी दृष्टि हाँ थोड़ा बहुत जो दान कर दें उसे भले वास्ते कर दें, तो साडा दान किया व्यर्थ जाता। महात्मा कहते तेरा एक बुक काट का दान किया वह तो जाना खराब लिखते हैं, अभी तेरे मन के मन रूपी बर्तन में बुराइया की किन्नी लिद पई हुई है, वो नाम जी पा दिए किन्ने वो रह जाएगी, किमें खड़ी पूछ रहा साडा दान एवं नाम जी का दान तो दुनिया से है ही कोई नहीं, ब्रह्म ज्ञान समदान में सपना सीमा समान दाना के दर्जे हैं, वस्त्र का दान है, अन्न का दान है, पानी का दान है, और भी किस्म के दान हैं, तो सबसे बड़ा दान नाम का है, ब्रह्म ज्ञान का है। तो यूं करके वो अधिकार तो बिना कभी भूत नहीं होता है, अगर अधिकार ही ना हो फ्री भूत कैसे होगा। इसी तरह जो महात्मा ने उन्होंने दसिया जिनी देर तक बर्तन में लिद निकलना तेरा आटा खराब होंदा सी, इसी तरह तेरे मन रूपी बर्तन में बुराइया के लिद निकले बिना परमेश्वर का नाम खराब हो जाएगा। वो एकाग्रता नहीं आनी, उन्हें किसी नहीं देनी, जो आनंद आना भजन का वह आएगा नहीं, फिर तू दोस्त मेंगा भी भजन इन फालतू ही चीज है। जो कई कहने जी उन्होंने सब कुछ खाई पी जाने, सब कुछ करी जाने, ना भजन करते मन टिकता नहीं है, दोष दिखते हैं भजन में भी, भजन करने वाले एवं कही जाने भजन की कोई चीज है। युक्ति किया गया काम कोई अच्छी तरह फली हों, कद इतने कबीर जी यू फरमाते हैं, जिसे मिले ना सदा Oh,
ਕਿਹਾ ਮੈਂ ਤੰਨਾ ਕਰਦਾ ਯੋਗੜੀ ਮੈਂ ਵੀ ਤੇਰੇ ਵਿੱਚ ਸੁਖ ਪਾਵੇ। ਦਾਦਾ ਜੇਕਰ ਭਜਨ ਦੇ ਵਿੱਚ ਔਰ ਭਗਵਾਨ ਦੇ ਧਿਆਨ ਵਿੱਚ ਸਭ ਕੁਛ ਹੀ ਹੈ, ਦੋਨੇ ਜਹਾਨ ਹਨ, ਦੋਨੇ ਜਹਾਨਾਂ ਦੇ ਪਦਾਰਥ ਆ ਜਾਂਦੇ ਹਨ, ਤਾਂ ਮੈਨੂੰ ਵੀ ਭਜਨ ਕਰਨਾ ਦੱਸ ਇੱਕ ਭਗਵਾਨ ਦੀ ਮੂਰਤੀ ਵੀ ਦੇ, ਤਾਂ ਕਿ ਮੈਂ ਉਸਦੀ ਪੂਜਾ ਜਿਵੇਂ ਦੱਸੇ ਕਰਿਆ ਕਰਾਂ। ਤਰਲੋਚਨ ਨੇ ਸਮਝਿਆ ਇਹ ਤਾਂ ਹੋ ਨਹੀਂ ਆਉਣਾ, ਇਹਦੇ ਗੁਣ ਸੁਣ ਕੇ, ਫਾਇਦੇ ਸੁਣ ਕੇ, ਲਾਭ ਸੁਣ ਕੇ ਵੀ ਇਹਦੇ ਵਿੱਚ ਸਭ ਪਿੱਛੀ ਹੈ, ਜੀਤ ਹੈ, ਇਹਦਾ ਕਰਿਆ ਹੈ ਭਜਨ ਕਰਨ, ਪਰ ਕਰਨਾ ਬੜਾ ਔਖਾ। ਵਿਸ਼ਵਾਸ ਤੇ ਤਰਲੋਚਨ ਕਹਿੰਦਾ ਧੰਨਿਆ ਇੱਥੋਂ ਭਜਨ ਨਹੀਂ ਹੋ ਆਉਣਾ, ਇੱਥੋਂ ਇਹ ਸਾਗਰ ਪੂਜਾ ਹੋ ਨਹੀਂ ਆਉਣੀ। ਧੰਨਾ ਕਹਿੰਦਾ ਕਿਉਂ? ਕਹਿਣਗੇ ਇਸਦੇ ਵਾਸਤੇ ਤਾਂ ਸਵਖਤੇ ਸਿੱਖਣਾ ਪੈਂਦਾ, ਅਤੇ ਸੌ ਦਾਤਨ ਪੂਰਾ ਕਰਕੇ ਇਸ਼ਨਾਨ ਕਰਨਾ ਪੈਂਦਾ ਹੈ, ਸਰੀਰ ਦੀ ਸ਼ੁੱਧੀ ਕਰਨੀ ਪੈਂਦੀ ਹੈ, ਉਸ ਤੋਂ ਬਾਅਦ ਬੈਠ ਕੇ ਚੌਂਕੜਾ ਮਾਰ ਕੇ ਇੱਕ ਚੌਂਕੜਾ ਧਿਆਨ ਜਮਾ ਕੇ ਬੈਠਣਾ ਪੈਂਦਾ ਹੈ, ਸਿਮਰਨ ਕਰਨਾ ਪੈਂਦਾ ਪ੍ਰਭੂ ਦੇ ਨਾਮ ਦਾ। ਉਸ ਤੋਂ ਬਾਅਦ ਜੋ ਕੁਛ ਛਕਣਾ ਹੁੰਦਾ ਹੈ ਆਪਣੇ ਪ੍ਰਭੂ ਨੂੰ ਭੋਗ ਲਗਾ ਕੇ ਉਸਨੂੰ ਛਕਾ ਕੇ ਫਿਰ ਛਕੀਦਾ ਹੁੰਦਾ, ਫਿਰ ਕੰਮ ਕਾਰ ਲੱਗੀ ਹੁੰਦਾ। ਇੱਥੋਂ ਇੰਨੀਆਂ ਗੱਲਾਂ ਹੋ ਨਹੀਂ ਆਉਣੀਆਂ ਕਿਉਂਕਿ ਤੂੰ ਅਨਪੜ੍ਹ, ਜਿੱਦਾਂ ਨਾ ਮੁੰਡਾ ਸ਼ੁੱਧੀ ਪਵਿੱਤਰਤਾ ਕੁਛ ਅੱਜ ਤੱਕ ਜਾਣਦਾ ਹੀ ਨਹੀਂ, ਇਹ ਤੇਥੋਂ ਕੈਸੇ ਹੋ ਸਕੇਗਾ? ਇਸ ਵਾਸਤੇ ਬਿਹਤਰ ਹੈ ਤੇ ਖਿਆਲ ਛੋੜ ਦੇ। ਧੰਨਾ ਕਹਿਣ ਲੱਗਾ ਜੋ ਕੰਮ ਤੁਸੀਂ ਕਰਦੇ ਹੋ ਮੈਂ ਵੀ ਕਰ ਸਕਦਾ, ਸਵਾਸਤੇ ਉੱਠਣਾ ਮੈਂ ਉੱਠ ਖੜਿਆ ਕਰੂੰ, ਅੱਧੀ ਰਾਤ ਹੀ ਉੱਠ ਖੜਿਆ ਕਰੂੰ, ਫਿਰ ਸਭ ਦਾਤਨ ਗੁਰਲਾ ਕਰ ਇਸ਼ਨਾਨ ਵੀ ਕਰ ਲਿਆ ਕਰੂੰ ਛੱਪੜ ਦੇ ਵਿੱਚ, ਇਹ ਵੀ ਕੋਈ ਔਖੀ ਗੱਲ ਨਹੀਂ ਹੈ। ਅਤੇ ਜਿਵੇਂ ਕਹਾਂਗੇ ਉਵੇਂ ਬੈਠ ਕੇ ਮਾਲਾ ਦੇ ਨਾਲ ਮੈਂ ਮੰਤਰ ਦਾ ਜਾਪ ਵੀ ਕਰ ਲਿਆ ਕਰਾਂਗਾ, ਜਿਵੇਂ ਧਿਆਨ ਕਰਨਾ ਦੱਸੋਗੇ ਉਸੀ ਤਰੀਕੇ ਸਿਰ ਮੈਂ ਧਿਆਨ ਜਮਾ ਲਿਆ ਕਰਾਂਗਾ ਭਗਵਾਨ ਦੀ ਮੂਰਤੀ, ਜਿਵੇਂ ਕਹਾਂਗੇ ਭੋਗ ਲਵਾਉਣਾ ਹੈ ਉਵੇਂ ਮੈਂ ਭੋਗ ਵੀ ਲਵਾ ਲਿਆ ਕਰਾਂਗਾ। ਪਰ ਮੈਨੂੰ ਦੱਸੋ ਤਾਂ ਸੀ ਜਿਵੇਂ ਕਹੂੰਗੀ ਕਰੂੰ ਮੈਂ ਉਵੇਂ। ਜਦੋਂ ਵਾਰ ਵਾਰ ਧੰਨੇ ਨਹੀਂ ਉਹ ਕਿਹਾ ਤਾਂ ਪੱਥਰ ਇੱਕ ਲਪੇਟ ਕੇ ਦੇ ਧੰਨੇ ਨੂੰ ਗੈਰ ਛਿਲਾਇਆ। ਚੰਗਾ ਕਹਿਣਗੇ ਵੀ ਖੁਸ਼ੀ ਹੈ, ਕਰੂਗਾ ਕੁਛ ਫਲ ਪਾ ਲੂਗਾ, ਨਹੀਂ ਕਰੂ ਇਹਦੇ ਭਾਗ ਇਹ ਕਹਿੰਦਾ ਹੈ ਹੱਕ ਕਰਦਾ ਹੈ, ਆਪਾਂ ਇਸ ਨੂੰ ਕੁਛ ਹੁੰਦਾ ਛੱਡਦੇ ਹਾਂ। ਇਉਂ ਪੱਥਰ ਇੱਕ ਲਪੇਟ ਕੇ ਦੇ ਧੰਨੇ ਧੰਨੇ ਨੂੰ ਗੈਰ ਛਿਲਾਇਆ, ਧੰਨੇ ਤੋਂ ਆਪਣਾ ਖਿਆੜਾ ਛਿਲਾਇਆ। ਪੱਥਰ ਇੱਕ ਲਪੇਟ ਕੇ ਆਹ
ਕੋਈ ਵੀ ਥਾਂ ਨਹੀਂ ਹੈ, ਇਹ ਜੀ ਅਸਤੀ ਹੈ। ਤਾਂ ਇਉਂ ਕਰਕੇ ਉਹਦੇ ਵਿੱਚ ਵੀ ਪਰਮੇਸ਼ਰ ਸੀ, ਇਉਂ ਕਰਕੇ ਕਹਿਣ ਲੱਗੇ ਇਹ ਸਾਖਿਆਤ ਭਗਵਾਨ ਸਮਝੀ ਇਹਨੂੰ, ਇਹਦੇ ਵਿੱਚ ਸੰਸਥਾਨ ਅਰੰਚਿਕ ਮਾਤਰ ਕਰੀ ਅਤੇ ਉਸਨੂੰ ਪਰਮੇਸ਼ਰ ਦਾ ਨਾਮ ਦੱਸ ਦਿੱਤਾ, ਕੋਈ ਇਹਦਾ ਜਾਪ ਕਰੀ, ਸਵੇਰੇ ਇਸ਼ਨਾਨ ਆਦਿ ਕਰਕੇ ਇਹਦੇ ਵਿੱਚ ਧਿਆਨ ਜਮਾ ਕੇ ਦਿਨ ਚੜ੍ਹੇ ਤੱਕ ਇਹਨੂੰ ਪਾਠ ਕਰਿਆ ਕਰੀ। ਜੋ ਕੁਛ ਫਿਰ ਛਕਣਾ ਹੋਵੇ ਭਗਵਾਨ ਨੂੰ ਛਕਾ ਕੇ ਫਿਰ ਛਕਿਆ ਕਰੀ। ਐਵੇਂ ਜਿਹੜਾ ਛਕਣਾ ਹੈ ਭਗਵਾਨ ਨੂੰ ਛਕਾਏ ਬਿਨਾਂ, ਭਜਨ ਪਾਠ ਕੀਤੇ ਬਿਨਾਂ ਜਿਹੜਾ ਛਕਣਾ ਹੈ, ਮਾਨੋ ਗੰਦਾ ਖਾਣਾ ਹੈ, ਜਿਹੜਾ ਦੁੱਧ ਆਦਿ ਪੀਣਾ ਮਾਨੋ ਰੱਤ ਪੀਣਾ ਹੈ। ਇਸ ਕਰਕੇ ਪਹਿਲਾ ਕਰਤੱਵ ਇਸ਼ਨਾਨ ਆਦਿ ਕਰਕੇ ਕੁਛ ਭਜਨ ਪਾਠ ਕਰਕੇ ਫਿਰ ਕੁਛ ਖਾਣਾ ਪੀਣਾ ਇਸਨੂੰ ਚਾਹੀਦਾ ਹੈ। ਇਹ ਅਸਲੀ ਰੂਹਾਨੀ ਅਸਲੀ ਹੈ। ਸਹੀਓ ਧੰਨੇ ਨੂੰ ਅੱਛੀ ਤਰ੍ਹਾਂ ਜਿਹੜੇ ਜਿਹੜੀਆਂ ਕੁਛ ਸਮਝਾਉਣ ਵਾਲੀਆਂ ਗੱਲਾਂ ਸੀਆਂ ਸਮਝਾ ਦਿੱਤੀਆਂ। ਧੰਨਾ ਬੜਾ ਖੁਸ਼ ਹੈ, ਚਾਈ ਚਾਈ ਧੰਨੇ ਨੇ ਲਿਆ ਕੇ ਉਸ ਪੱਥਰ ਨੂੰ, ਪੱਥਰ ਨਹੀਂ ਸਮਝਦਾ ਭਗਵਾਨ ਨੂੰ, ਯਾਰ ਆਪਣੇ ਆਲੇ ਵਿੱਚ ਲਿਆ ਰੱਖਿਆ, ਉਹਦੇ ਵਿੱਚ ਕਿਸ ਵਿੱਚ ਭਗਵਾਨ ਭਾਵਨਾ ਹੈ, ਪਰਮੇਸ਼ਰ ਭਾਵਨਾ ਹੈ, ਪੱਥਰ ਭਾਵਨਾ ਨਹੀਂ ਹੈ। ਸਾਸ਼ਨ ਪਰਮੇਸ਼ਰ ਤਾਂ ਹਮੇਸ਼ਾ ਭਾਵਨਾ ਦਾ ਹੀ ਪੁੱਛਦਾ ਹੈ। ਸਰ ਇਉਂ ਕਰਕੇ ਅੱਜ ਦਿਨੇ ਧੰਨਾ ਕੰਮ ਕਰਦਾ ਰਿਹਾ, ਪਰ ਜਿਸ ਵਿੱਚ ਬੜਾ ਚਾਅ ਹੈ, ਬੜਾ ਸ਼ੌਕ ਹੈ, ਬੜਾ ਉਤਸ਼ਾਹ ਹੈ ਵੀ ਅੱਜ ਸੁਰੱਖੇ ਜਾ ਕੇ ਮੈਂ ਇਸ਼ਨਾਨ ਕਰਾਂਗਾ, ਫਿਰ ਭਜਨ ਪਾਠ ਕਰਾਂਗਾ, ਸਵੇਰੇ ਭਗਵਾਨ ਨੂੰ ਛਕਾਵਾਂਗਾ, ਫਿਰ ਕੁਛ ਛਕਾਂਗਾ, ਨਾਲੇ ਭਗਵਾਨ ਦੇ ਦਰਸ਼ਨ ਕਰਾਂਗਾ। ਇਉਂ ਇਸ ਵਿੱਚ ਬਹੁਤ ਉਤਸ਼ਾਹ ਅਤੇ ਸ਼ੌਕ ਹੈ। ਇਹ ਕਿਉਂ ਹੈ? ਇਹ ਪਿਛਲੇ ਮੁਰਲੇ ਤੇਜ ਸੰਸਕਾਰਾਂ ਦਾ ਫਲ ਮੰਨਿਆ ਜਾਂਦਾ ਹੈ। ਹਰ ਇਨਸਾਨ ਦੇ ਹਿਰਦੇ ਦੇ ਵਿੱਚ ਪਿਛਲੇ ਜਨਮਾਂ ਦਾ ਸ਼ੁਭ ਜਾਂ ਅਸ਼ੁਭ ਕਰਮਾਂ ਦਾ ਸੰਸਕਾਰ ਪਿਆ ਹੁੰਦਾ। ਜਿਵੇਂ ਜ਼ਮੀਨ ਦੇ ਵਿੱਚ ਕਈ ਕਿਸਮ ਦੇ ਜੜੀ ਬੂਟੀ ਦੇ ਬੀਜ ਪਏ ਹੁੰਦੇ ਹਨ, ਪਰ ਉਗਦੇ ਕਦ ਹੁੰਦੇ ਹਨ? ਉਹ ਜਦੋਂ ਰੁੱਤ ਆ ਜਾਵੇ ਉੱਗਣ ਦੀ, ਜਾਂ ਉਸ ਜ਼ਮੀਨ ਨੂੰ ਪਾਣੀ ਮਿਲ ਜਾਵੇ ਜਾਂ ਬਾਰਿਸ਼ ਵਗੈਰਾ ਪੈ ਜਾਏ ਤਾਂ ਉੱਗਦੇ ਹੁੰਦੇ ਹਨ। ਇਸੇ ਤਰ੍ਹਾਂ ਜਿਸਦੇ ਹਿਰਦੇ ਰੂਪੀ ਜ਼ਮੀਨ ਦੇ ਵਿੱਚ ਪਿਛਲੇ ਜਨਮ ਦਾ ਭਗਤੀ ਦਾ ਕੋਈ ਬੀਜ ਜਾਂ ਅੰਕੁਰ ਪਿਆ ਹੋਇਆ ਹੈ, ਉਹ ਵੀ ਸਮੇਂ ਅਨੁਸਾਰ ਆ ਕੇ ਉੱਗਿਆ ਕਰਦਾ ਹੈ। ਉੱਗਦਾ ਇਸ ਵਕਤ ਹੈ ਜਿਸ ਵਕਤ ਇਹਨੂੰ ਸਤਸੰਗ ਰੂਪੀ ਵਰਖਾ ਵਰ ਜਾਵੇ। ਹਾਂ, ਗੁਰੂ ਕਰਮ ਅੰਕੁਰ ਜੋ ਪ੍ਰਗਟੇ ਭੇਟੇ ਪੁੱਤਰ ਸੁਖਵੇਰ ਆ ਗਈ, ਇਹੋ ਜਿਹੀ ਅਵਸਥਾ ਆ ਜਾਵੇਗਾ। ਇਉਂ ਕਰਕੇ ਹੈ ਅੱਜ ਧੰਨਾ ਰਾਤ ਨੂੰ ਸੁਰੱਖਤੇ ਸੌ ਜਾਂਦਾ। ਪ੍ਰਸ਼ਾਸਨ ਕਈ ਦਫ਼ਾ ਜਿਵੇਂ ਹੋਰ ਕਈ ਕਾਰਨਾਂ ਕਰਕੇ ਚੰਗੀ ਨੀਂਦ ਨਹੀਂ ਆਇਆ ਕਰਦੀ, ਬਿਮਾਰ ਆਦਮੀ ਨੂੰ ਚੰਗੀ ਨੀਂਦ ਨਹੀਂ ਆਉਂਦੀ, ਜਿਸਨੇ ਕਰਜ਼ਾ ਦੇਣਾ ਉਸਨੂੰ ਚੰਗੀ ਨੀਂਦ ਨਹੀਂ ਆਇਆ ਕਰਦੀ, ਜਿਹਦੇ ਸਿਰ 'ਤੇ ਕੋਈ ਦੁਸ਼ਮਣ ਹੈ ਉਸਨੂੰ ਚੰਗੀ ਨੀਂਦ ਨਹੀਂ ਆਉਂਦੀ, ਔਰ ਜਿਸਦੇ ਘਰ ਬਾਰ ਪ੍ਰਾਪਤ ਕੰਨਿਆ ਹੈ ਅਜੇ ਵਰਦੀ ਪ੍ਰਾਪਤ ਨਹੀਂ ਹੁੰਦੀ, ਉਹਨੂੰ ਵੀ ਚੰਗੀ ਨੀਂਦ ਨਹੀਂ ਆਇਆ ਕਰਦੀ। ਇਸੇ ਤਰ੍ਹਾਂ ਖੁਸ਼ੀ ਵਿੱਚ ਵੀ ਕਈ ਦਫ਼ਾ ਨੀਂਦ ਉੱਡ ਜਾਇਆ ਕਰਦੀ। ਧੰਨੇ ਨੂੰ ਖੁਸ਼ੀ ਵਿੱਚ ਸਾਰੀ ਰਾਤ ਦੀ ਨੀਂਦ ਨਹੀਂ ਉੱਡੀ, ਅੱਧੀ ਰਾਤ ਹੀ ਉੱਠ ਕੇ ਉਸਨੇ ਬਾਹਰ ਜਾ ਕੇ ਖੂਬ ਸੌਜਦਾਤਨ ਕੁਰਲਾ ਆਦਿ ਕਰਕੇ ਛੱਪੜ ਵਿੱਚ ਇਸ਼ਨਾਨ ਕੀਤਾ, ਜੁੱਤੀਆਂ ਲਗਾਈਆਂ, ਔਰ ਠਾਕਰ ਨੂੰ ਵੀ ਨਵਾ ਲਿਆ, ਉਹਨਾਂ ਨੂੰ ਵੀ ਇਸ਼ਨਾਨ ਕਰਵਾਇਆ। ਬੈਠ ਕੇ ਉਸਨੇ ਜਿਵੇਂ ਜਿਵੇਂ ਦੱਸਿਆ ਗਿਆ ਸੀ ਉਸੀ ਤਰ੍ਹਾਂ ਗੁਰਮੰਤਰ ਦਾ ਜਾਪ ਕੀਤਾ ਮਾਲਾ ਦੇ ਨਾਲ, ਅਤੇ ਧਿਆਨ ਜਮਾ ਕੇ ਰੱਖਿਆ ਜਿਹੜੀ ਮੂਰਤੀ ਸੀ ਉਹਦੇ ਵਿੱਚ। ਸਾਸ਼ਨ ਧਿਆਨ ਸ਼ਕਤੀ ਬਿਨਾਂ ਦਰਸਲ ਮਨ ਇਕਾਗਰ ਨਹੀਂ ਹੋਇਆ ਕਰਦਾ। ਮਨ ਦੇ ਟਕਾ ਤੋਂ ਬਿਨਾਂ ਜੋ ਸਾਡੇ ਹਿਰਦੇ ਦੇ ਅੰਦਰ ਪਰਮਾਤਮਾ ਵਸਦਾ ਹੈ, ਇਕਾਗਰ ਹਿਰਦੇ ਤੋਂ ਬਿਨਾਂ ਉਹਦਾ ਅੱਖ ਉਹਦੇ ਵਿੱਚ ਨਹੀਂ ਪਿਆ ਕਰਦਾ। ਜਿਵੇਂ ਸ਼ੀਸ਼ੇ ਵਿੱਚ ਟਿੱਕੇ, ਸ਼ੀਸ਼ੇ ਵਿੱਚ ਹੀ ਚਿਹਰਾ ਦਿਸਿਆ ਕਰਦਾ ਹੈ, ਟਿੱਕੇ ਪਾਣੀ ਵਿੱਚ ਹੀ ਚਿਹਰਾ ਨਜ਼ਰ ਆਇਆ ਕਰਦਾ ਹੈ, ਹਿਰਦੇ ਵਿੱਚ ਨਹੀਂ ਆਉਂਦਾ ਹੁੰਦਾ। ਪਰਮੇਸ਼ਰ ਤਾਂ ਸਾਰਿਆਂ ਦੇ ਹਿਰਦੇ ਵਿੱਚ ਵਸਦਾ ਹੈ, ਬਲਕਿ ਕੋਈ ਇਹੋ ਜਿਹੀ ਥਾਂ ਨਹੀਂ ਜਿੱਥੇ ਪਰਮੇਸ਼ਰ ਹੈ ਨਹੀਂ। ਤਾਂ ਬੀਂਦਾ ਕਿੱਥੇ ਹੈ?
ਉਹਦਾ ਅਕਸ਼ ਕਿੱਥੇ ਪੈਣਾ ਹੈ, ਉਹਦਾ ਮਿਲਾਪ ਕਿੱਥੇ ਹੋਣਾ ਹੈ, ਇਹ ਸਰੀਰ ਰੂਪੀ ਹਰਿਮੰਦਰ ਦੇ ਵਿੱਚ ਹੀ ਉਸਦਾ ਮਿਲਾਪ ਹੋਣਾ। ਪਰ ਹੋਣਾ ਕਦ ਹੈ? ਜਦੋਂ ਮਨ ਰੂਪੀ ਹਿਰਦਾ ਸ਼ੁੱਧ ਹੋ ਜਾਵੇ ਔਰ ਇਕਾਗਰ ਹੋ ਜਾਵੇ, ਉਹਦੇ ਵਿੱਚ ਫਿਰ ਉਸਦਾ ਅਕਸ਼ ਪਿਆ ਕਰਦਾ ਹੈ। ਮੇਲੇ ਔਰ ਹਿੰਦੇ ਮਨ ਦੇ ਵਿੱਚ ਉਹਦਾ ਅਕਸ਼ ਨਹੀਂ ਪੈਂਦਾ ਹੁੰਦਾ। ਇਸ ਵਾਸਤੇ ਮਨ ਨੂੰ ਟਿਕਾਉਣ ਦੀ ਅਸਰ ਜ਼ਰੂਰਤ ਹੈ ਜਿਗਰਸੂ ਵਾਸਤੇ। ਜਿਉਂ ਧੰਨੇ ਨੇ ਜਦੋਂ ਵਿੰਕੜੇ ਤੱਕ ਐਸਾ ਕੀਤਾ, ਭਜਨ ਪਾਠ ਕੀਤਾ ਅਤੇ ਧਿਆਨ ਵੀ ਕੀਤਾ, ਦਿਨ ਚੜ੍ਹ ਗਿਆ। ਉਸਨੂੰ ਇਹ ਵੀ ਹਦਾਇਤ ਸੀ ਕਿ ਜੋ ਕੁਛ ਛਕਣਾ ਹੋਵੇ ਪਹਿਲੇ ਆਪਣੇ ਭਗਵਾਨ ਨੂੰ ਛਕਾ ਕੇ ਛਕੇ, ਨਹੀਂ ਠੀਕ ਨਹੀਂ ਹੁੰਦਾ ਹੈ। ਸ਼ਾਇਦ ਧੰਨੇ ਨੇ ਫਿਰ ਹੁਣ ਜੋ ਕੁਛ ਆਪ ਛਕਦਾ ਹੁੰਦਾ, ਦਹੀਆਂ ਰੋਟੀਆਂ ਦੋ ਲੱਸੀ ਦੇ ਨਾਲ ਲਿਆ ਕੇ ਭਗਵਾਨ ਦੇ ਅੱਗੇ ਲਿਆ ਰੱਖੀਆਂ, ਫਿਰ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਗਲ ਵਿੱਚ ਪੱਲਾ ਪਾ ਕੇ ਸਾਧਗੁਰੂ ਨਾਲ ਵਾਲ ਕੇ ਸਾਰ ਰੋਟੀਆਂ ਲਾਏ, ਭੋਗ ਚੜ੍ਹਾਵੇ, ਸੱਤ ਜੋੜ ਬੇਨਤੀ ਕਰੇ, ਪੈਰੀਂ ਪੈ ਪੈ ਬਹੁਤ ਮਨਾਵੇ, ਵਾਰ ਵਾਰ ਬੇਨਤੀਆਂ ਕਰਦਾ ਹੈ। ਲਾਭ ਭੋਗ ਹਰ ਰਾਇਆ, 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 ਲਾਭ ਭੋਗ ਹਰ ਬੇਨਤੀਆਂ ਕਰਦਾ ਹੈ ਪ੍ਰਭੂ। ਇਹ ਅੰਤਰਯਾਮੀ
हे पतत्पावन, हे करण कारण, हे सर्वशक्तिमान, कृपा करो जो कुछ रुखा मिशा गरीबों के हाजिर है आप छको, उस तो बाद में छका तो कम कार लगा। इतिहास अपने सर्व सुभाव के नाल ना बेनतियां करता है, पर जदों पल्ला उठा के देखता है तो कुछ भी इतना की सी, फिर पल्ला सुट दिता है, फिर बेनतियां करनिया शुरू कर दिता है। इसी तरह काफी समा हो गया। धन्य ने सोचा भाई शायद भगवान पंडितों के घर अच्छा चंगे पदार्थ खाने का आदि होया होया, साडे गरीबों के जितों यह जी मोटा छोटा खाना होंगे ये इनू पसंद ना हो, पर फिर चित विच ख्याल आया नहीं नहीं भगवान तो प्रेम का भुखा है, वो तो प्रेम के वसीभूत होके जिधर का अरुणा साग भी खा लेंदा है, केले के छिलके भी खा लेंदा है, पीरणी के जूठे बेर भी खा लेंदा है। मालक भागो ने छड़ के भाई लालो दे कोदरे दे प्रसादे दे प्रसन्न होंदा, यूं करके पोता हमेशा प्रेम का भुखा है। ਉਹ ਚੰਗੇ ਚਿਹਰਿਆਂ ਨੂੰ ਨਹੀਂ ਚਾਹੁੰਦਾ, ਹੋ ਸਕਦਾ ਅਜੇ ਮੇਰੀ ਪ੍ਰਾਰਥਨਾ ਵਿੱਚ ਫਰਕ ਹੋਵੇ, ਜਿਵੇਂ ਬੇਨਤੀ ਕਰਨੀ ਚਾਹੀਦੀ ਹੈ ਉਸ ਤਰੀਕੇ ਨੂੰ ਮਹੱਤਵ ਹੋ ਨਹੀਂ ਸਕੀ। ਇਉਂ ਸੋਚ ਕੇ ਫਿਰ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਗੋਬਿੰਦ ਤਾਂ ਹਮੇਸ਼ਾ ਹੋ ਭਗਤਾਂ ਹੀ ਭੁੱਖਾ ਹੈ, ਸਾਹ ਸਿੰਘ ਇਉਂ ਦੱਸਦੇ ਹਨ। ਆਓ ਭਗਤ ਦਾ ਭੁੱਖਾ ਗੋਬਿੰਦ ਮੇਰਾ, ਗੋਬਿੰਦ ਮੇਰਾ, ਆਓ ਭਗਤ ਦਾ ਭੁੱਖਾ ਗੋਬਿੰਦ ਮੇਰਾ, ਗੋਬਿੰਦ ਮੇਰਾ, ਵਿਚਾਰ ਕਰਕੇ ਫਿਰ ਪ੍ਰਾਰਥਨਾ ਕਰਨੀਆਂ ਸ਼ੁਰੂ ਕਰ ਦਿੰਦਾ। ਸਾਸੂ ਪਰਮੇਸ਼ਰ ਵਾਹਿਗੁਰੂ ਅੰਤਰਯਾਮੀ ਭਾਵੇਂ ਨਿਰਾਕਾਰ ਹੈ, ਪਰ ਵਾਹਿਗੁਰੂ ਦੇ ਪਿਆਰੇ ਪ੍ਰੇਮ ਦੇ ਵਸੀਭੂਤ ਹੋ ਕੇ ਵਸੀਭੂਤ ਕਰਕੇ ਉਸਨੂੰ ਨਿਰਾਕਾਰ ਤੋਂ ਸਾਕਾਰ ਬਣਾ ਲੈਂਦੇ। ਵਾਹਿਗੁਰੂ ਕਹਿੰਦਾ ਹੈ ਮੇਰੇ ਪਿਆਰੇ ਮੈਨੂੰ ਪ੍ਰੇਮ ਦੀਆਂ ਜੰਜੀਰਾਂ ਵਿੱਚ ਜਕੜ ਲੈਂਦੇ, ਮੈਨੂੰ ਨਿਰਾਕਾਰ ਸਾਕਾਰ ਬਣਾ ਲੈਂਦੇ ਹਨ, ਮੈਨੂੰ ਸਤਖੰਡ ਤੈਕੁੰ ਧਾਮ ਤੋਂ ਇਸ ਮ੍ਰਿਤੂ ਲੋਕ ਵਿੱਚ ਜੋ ਦੁੱਖਾਂ ਅਤੇ ਰੋਗਾਂ ਸੋਗਾਂ ਦਾ ਘਰ ਹੈ ਇੱਥੇ ਸੱਦ ਲੈਂਦੇ।
यूं सासु परमेश्वर हमेशा प्रेम दे वसी है। यूं दसदे हैं ना तू हमें बस बहुत घिणावने, ना तू हमें बस वेद पढ़ावने, ना तू हमें बस तीर्थ नहाई है, ना तू हमें बस धरती ताई है, ना तू हमें बस किते सियाणत है, ना तू हमें बस बहुत आदान दे, सब को तेरे वश अगम अगोचरा, तू भगतान के वश भगतान तान तेरा। रब वश भगतान भगवान किसी के ध्यान में बैठने की लोड़ है।
ਪ੍ਰਤੀਤ ਹੁੰਦਾ ਕਿਸੇ ਦੇ ਧਿਆਨ ਮਗਨ ਬੈਠੇ ਹਨ। ਇਹੋ ਜਿਹੀ ਅਵਸਥਾ ਦੇ ਵਿੱਚ ਸਤਪੁਰਸ਼ਾਂ ਦੇ ਪਾਸ ਸਿਆਣੇ ਪੁਰਖ ਨਹੀਂ ਜਾਇਆ ਕਰਦੇ, ਦੂਰ ਹੀ ਠਹਿਰ ਜਾਂਦੇ ਹਨ। ਅਰਜਨ ਉੱਥੇ ਬੈਠ ਗਿਆ ਤੇ ਚਿਹਰੇ ਵੱਲ ਤੱਕੀ ਜਾਂਦਾ, ਇਸ ਤਰ੍ਹਾਂ ਬੈਠੇ ਹਨ ਜਿਵੇਂ ਕੋਈ ਸਮਾਧਿਸ਼ਟ ਪੁਰਖ ਬੈਠਾ ਹੁੰਦਾ। ਕਾਫੀ ਦੇਰ ਤੋਂ ਬਾਅਦ ਜਦੋਂ ਕ੍ਰਿਸ਼ਨ ਜੀ ਨੇ ਨੇਤਰ ਖੋਲੇ ਤਾਂ ਅਰਜਨ ਅੱਗੇ ਵਧਿਆ, ਨਮਸਕਾਰ ਕੀਤੀ, ਪੁੱਛਣ ਲੱਗਿਆ, ਮਹਾਰਾਜ ਅਸੀਂ ਭਗਤਾਂ, ਭਲਾ ਤੁਹਾਡਾ ਧਿਆਨ ਧਰੀਏ, ਤੁਹਾਨੂੰ ਕਿਸੇ ਦੇ ਧਿਆਨ ਧਰਨ ਦੀ ਕੀ ਲੋੜ, ਸਾਕਸ਼ਾਤ ਆਪ ਹੀ ਭਗਵਾਨ ਹੋ। ਇਹ ਸੁਣ ਕੇ ਕ੍ਰਿਸ਼ਨ ਜੀ ਕਹਿੰਦੇ, ਅਰਜਨਾ ਜਿਹੜੇ ਮੇਰਾ ਧਿਆਨ ਧਰਦੇ ਨੇ ਮੈਂ ਵੀ ਉਹਨਾਂ ਦਾ ਧਿਆਨ ਧਰਦਾ, ਜਿਹੜੇ ਮੈਨੂੰ ਯਾਦ ਕਰਦੇ ਨੇ ਮੈਂ ਵੀ ਉਹਨਾਂ ਨੂੰ ਯਾਦ ਕਰਦਾ। ਭਾਈ ਗੁਰਦਾਸ ਕਹਿੰਦੇ ਹਨ, ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚਲਤ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਪ ਹੈ। ਏਕ ਵਾਰ ਸਤਿਗੁਰੂ ਮੰਤਰ ਸਿਮਰਨ ਮਾਤਰ, ਸਿਮਰਤ ਤਾਹੇ ਬਾਰੰਬਾਰ ਗੁਰ ਹੇਤ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਵ ਰੱਖੇ, ਤਾਹੇ ਗੁਰੂ ਸਰਵ ਨਿਧਾਨ ਦਾਨ ਦੇਤ ਹੈ। ਸਤਿਗੁਰੂ ਦਯਾਨਿਧ ਮਹਿਮਾ ਅਗਾ ਗੋਦ, ਨਮੋ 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 ਨੇਤ ਨੇਤ ਨੇਤ। ਇਉਂ ਇੱਧਰ ਧੰਨਾ ਪ੍ਰਾਰਥਨਾ ਕਰੀਂਗੇ, ਅਖੀਰ ਸੋਚਿਆ ਵੀ ਭਗਵਾਨ ਮੇਰੇ 'ਤੇ ਨਾਰਾਜ਼ ਹੈ, ਜਿਹੜਾ ਭੋਜਨ ਨਹੀਂ ਛਕਦਾ ਹੈ। ਭਗਵਾਨ ਦੀ ਨਾਰਾਜ਼ਗੀ ਨਾਲੋਂ ਤਾਂ ਮੌਤ ਚੰਗੀ ਹੈ। ਕਹਿਣ ਲੱਗੇ, ਹਾਂ ਵੀ ਮੂੰਹ ਨਾ ਜੁਠਾਰਸਾਂ, ਤੂੰ ਰੁੱਖਾਂ ਮੈਂ ਕਿਉਂ ਨਾ ਸਿਖਾਵੇ। ਅਗਰ ਤੂੰ ਰੁੱਖਿਆ ਹੋਇਆ ਹੈ ਤਾਂ ਮੈਨੂੰ ਨਹੀਂ ਚੰਗਾ ਲੱਗਦਾ, ਮੈਂ ਵੀ ਨਹੀਂ ਕੁਛ ਖਾਣਾ, ਮੈਂ ਵੀ ਆਪਣੇ ਪ੍ਰਾਣ ਤਿਆਗ ਦਿਆਂਗਾ। ਸਾਸੂ ਪ੍ਰੇਮ ਜਿੰਨਾ ਜ਼ਿਆਦਾ ਕਿਸੇ ਦੇ ਚਿੱਤ ਵਿੱਚ ਉਹਨਾਂ ਕੁਰਬਾਨੀ ਦਾ ਮਾਦਾ ਹੋਇਆ ਕਰਦਾ ਹੈ। ਜੋ ਤੋ ਪ੍ਰੇਮ ਖੇਡਣ ਕਾ ਚਾਹੋ, ਸਿਰ ਥਰ ਤਲੀ ਗਲੀ ਮੋਰੀ ਆ, ਇਸ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਰਣਾ ਕੀਜੈ। ਪ੍ਰੇਮ ਦਾ ਡੇਰਾ ਸਿਰ ਤੋਂ ਭਰੇ ਹੋਇਆ ਕਰਦਾ ਹੈ। ਡੇਰਾ ਨੀ ਜਿੰਦੇ ਸਿਰੋਂ ਭਰੇ ਹੈ ਪ੍ਰੇਮ ਦਾ ਡੇਰਾ, ਪਰੇ ਖੇਲਣਾ ਪੈਂਦਾ ਹੈ। ਇਉਂ ਸਾਧ ਸੰਗਤ ਧੰਨੇ ਨੇ ਸੋਚਿਆ ਵੀ ਇਸ ਤੋਂ ਤਾਂ ਬਿਹਤਰ ਹੈ ਆਪਣੀ ਮੌਤ, ਭਗਵਾਨ ਸੋਚਿਆ ਚੰਗਾ ਨਹੀਂ ਲੱਗਦਾ। ਅੰਦਰ ਜਾ ਕੇ ਛੁਰੀ ਕੱਢ ਲਿਆਉਂਦਾ, ਹੁਣ ਇੱਕ ਵਾਰ ਪ੍ਰਾਰਥਨਾ ਕੀਤੀ ਹੈ, ਪ੍ਰਭੂ ਛਕੋ, ਜੋ ਕੁਛ ਹਾਜ਼ਰ ਹੈ ਛਕੋ, ਫਿਰ ਮੈਂ ਛਕਾਂ, ਅਤੇ ਮੇਰੇ ਪਸ਼ੂ ਆਪ ਵੀ ਭੁੱਖੇ 'ਤੇ ਆਏ ਖੜ੍ਹੇ ਹਨ, ਉਹਨਾਂ ਨੂੰ ਵੀ ਮੈਂ ਪਾਣੀ ਤਾਣੀ ਪਿਲਾਵਾਂ ਅਤੇ ਉਹ ਵੀ ਕੁਛ ਖਾਣ।
یوں پرارتھنا کری اگر نہیں چکو گے ایک دفعہ میں بینتی کرنی ہے پھر میں چھری اپنے پیٹ وچ مار کے اپنا بھی کاز کر لوں اے تنے نے پرارتھنا کی کیونکہ پریم دا ڈیرا سر تو پرے ہے پریمیاں نو شریر نالوں جس دا پرو نال پریم ہے زیادہ پرو پیارا ہوندا ہے شریر تا ناسمنت رستیو پھر کیڑا رہ جانا تو یوں کر کے جدوں سر منگے دشمیش جی نے پنجا پیارا نے شوق دے نال اپنے سر قربان کر دے اتنی قربانی ہے پریم کر کے قربانی ہوندی ہے درجہ بھی بڑا ہے گرو جی نے انہوں اپنے وچ ہی ابھید کر لیا اپنا روپ بھی بنا لیا یوں کر کے ساتھ سنگھ تنے نے ہوں شری گڑھ لیا دی بینتی کر کے اگر نہیں چکو گے ایسری پیٹ وچ مار کے میں بھی اپنا کاٹ کر لوں گا تھوڑا روسا مینوں چنگا نہیں لگتا ہے یوں سب سواد نال بینتی کر کے جدوں دیکھیا تے کچھ نہیں چکیا ساتھ سنگھ اپنا ہاتھ چھری والا ابھاریا پیٹ وچ چھری مارن واسطے سر پرمیشر سب شکتی مان ہے گرو ستویں پاتشاہ ہر رائے شاہ مہاراج کی جو جگہوں میں بھائی گوندا قابل رہندا ہے روز چرنا کا دھیان کرتا ہے امر پیڑے پیر سو پیر آدمی اس کے اشنان آدھ کر کے چرنا کا دھیان کر کے سو سو سمن کرتا ہے اج بھی اس نے ایسا ہی کیتا اج اتنی گہری سمادھی لگی گہرا دھیان چ گیا پیاسا دھیان سے ترپتی لین ہو جاتی ہے پہلے تو من کے ہزاراں ٹکڑے ہیں پھر یہ تین حصوں میں ونڈ لینا پہنتا ہے پیاسا دھیان سے پیاسا دھیان کرنے والا دھیان خیال سے جی کا دھیان کرتا ہے تین ہوں ابھی رہوں یہ ویاس کرتے کرتے ایک رہ جاتا ہے کیول سے ہی باقی رہ جایا کرتا ہے اس کو نروکلپ سماد کہا جاتا ہے یوں اج بھائی گوندے کی نروکلپ سماد ہوگی گرو ستویں پاتشاہ کے چرنوں کے دھیان وچ مگن ہو گیا ادھر ادھر کیرتپور پہنچو پاتشاہ جی دیوار وچ آ کے گرو جی بھی اپنے تختاروڑھ ہو جاندے ہیں چوکا مار کے بیٹھ جاندے ہیں نت میٹ کے سمادھک پوچھنا پاتشاہ دیوار کا بھوک پے تو بعد ارداس ہو گئی ارداس ہوئی تو بعد کرا پرشاد ورت گیا پر آپ کسی طرح سمادھک بیٹھے ہیں ادھر سیوادار گھوڑا لنگ کھڑا ہوا شہر واسطے جایا کرتے ہیں پر آپ اسی طرح بیٹھے ہیں جان والے پریمی پرشاد لے کے اپنے اپنے کاموں کاروں میں چلے گئے لیکن کچھ پریمی یہ جانن واسطے بھی پریمی کس پریمی دے پریم دے بدھے ہوئے گرو جی اج بیٹھے ہوئے کھڑا ہے تمہارے ہر جیو بننے Thank you.
ਅਜੂ ਬਣ ਕੇ ਦੁਆਰ ਕਰਿਓ। ਤਾਂ ਗੁਰੂ ਹਰਿਰਾਇ ਸਾਹਿਬ ਮਹਾਰਾਜ ਪਹਿਰ ਪਿੰਚੜ ਗਿਆ, ਦੁਪਹਿਰ ਹੋ ਗਈ, ਲਾਂਗੜੀ ਸਿੱਖਣੇ ਆ ਕੇ ਅਰਜ ਕੀਤੀ ਲੰਗਰ ਦੇ ਵਾਸਤੇ, ਪਰ ਆਪ ਚੁੱਪ ਚਾਪ ਬੈਠੇ ਨੇ, ਅੰਗ ਤੱਕ ਨਹੀਂ ਹਿਲਾਉਂਦੇ। ਜਿਸ ਵਕਤ ਤੀਸਰਾ ਪੈਰ ਹੋਇਆ ਉਸ ਵਕਤ ਉੱਤੇ ਸਿੱਖਾਂ ਨੇ ਅਰਜ ਕੀਤੀ, ਗਰੀਬ ਨਿਵਾਜ ਅੱਜ ਇਹ ਆਪਦਾ ਕੀ ਸੌਦਕ ਸੀ? ਕਹਿਣ ਲੱਗੇ ਭਾਈ ਕਾਬਲ ਦੇ ਵਿੱਚ ਭਾਈ ਗੁੰਦੇ ਨੇ ਚਰਨ ਫੜੇ ਹੋਏ ਸੀ, ਜਿੰਨੀ ਦੇਰ ਤੱਕ ਉਸਨੇ ਚਰਨ ਨਹੀਂ ਛੱਡੇ ਮੈਂ ਕਿਵੇਂ ਉੱਠ ਸਕਦਾ? ਸਮਾਧੀ ਵਿੱਚ ਚਰਨ ਫੜੇ ਸੀ ਸਾਧ ਸਿੰਘ ਉਸ ਮੌਕੇ। ਅੱਜ ਕੱਲ੍ਹ ਵਾਂਗੂ ਖਬਰਾਂ ਦੂਰ ਪਹੁੰਚਣੀਆਂ, ਇਹੋ ਜਿਹਾ ਸੈਂਸ ਦਾ ਜ਼ਮਾਨਾ ਨਹੀਂ ਸੀ, ਪਰ ਜਦੋਂ ਪਤਾ ਲਿਆ ਸੱਚਮੁੱਚੀ ਉਸ ਦਿਨ ਭਾਈ ਗੁੰਦਾ ਤੀਸਰੇ ਪੈਰ ਤੱਕ ਸਮਾਧੀ ਵਿੱਚ ਸੁੱਖ ਤਪ ਦੇ ਵਿੱਚ ਹੀ ਉਸੀ ਤਰ੍ਹਾਂ ਸਮਾਧਿਕ ਬੈਠਾ ਰਿਹਾ। ਇਉਂ ਪਰਮੇਸ਼ੁਰ ਹਮੇਸ਼ਾ ਪ੍ਰੇਮ ਦੇ ਵਸੀ ਪੂਤ ਹੈ। ਜਦੋਂ ਧੰਨੇ ਨੇ ਆਪਣਾ ਹੱਥ ਸ੍ਰੀ ਵਾਲਾ ਉਭਾਰਿਆ ਪੇਟ ਵਿੱਚ ਮਾਰਨ ਵਾਸਤੇ, ਪਰਮੇਸ਼ੁਰ ਦਾ ਸਾਰੇ ਪਰਿਪੂਰਨ ਹੈ ਔਰ ਸਰਵਸ਼ਕਤੀਮਾਨ ਹੈ ਹੀ, ਇਹਦੀ ਸੰਸਥਾ ਹੀ ਕੀ ਹੈ? ਸਵਯੋ ਛੱਟ ਹੀ ਸਾਧ ਸਿੰਘ ਨਿਰਾਕਾਰ ਤੋਂ ਸਾਕਾਰ ਹੋ ਕੇ ਧੰਨੇ ਦੇ ਹੱਥ ਨੂੰ ਫੜ ਲੈਂਦਾ ਹੈ। ਕਹਿਣ ਲੱਗੇ ਧੰਨਿਆ, ਲੈ ਵੀ ਆਪਣਾ ਘਾਤ ਨਾ ਕਰ, ਮੈਂ ਛੱਡਾਂ ਜੋ ਕੁਛ ਕਹਾਉਣਾ। ਸਾਧ ਸਿੰਘ ਝੱਟ ਪ੍ਰਗਟ ਹੋਏ, ਉਸੀ ਤਰ੍ਹਾਂ ਲੱਸੀ ਅਤੇ ਰੋਟੀਆਂ ਖਾਧੀਆਂ, ਅੰਗੋ ਸਾਈ ਪ੍ਰਤੱਖ ਹੋਏ, ਰੋਟੀਆਂ ਲੈ ਭੋਗ ਲਗਾਵੇ, ਕੋਲੇ ਪਾਏ ਗੋਬਿੰਦ ਮਲਾਵੇ। ਇਉਂ ਧੰਨੇ ਨੂੰ ਸ਼ਰਧਾ ਦੇ ਵਸ ਇਹਦੇ ਵਸ ਹੋ ਕੇ ਪ੍ਰਭੂ ਦਾ ਪਹਿਲੇ ਦਿਨ ਹੀ ਮਿਲਾਪ ਹੋ ਗਿਆ। ਤਦੇ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਨੇ, ਇਹ ਵੀ ਸੁਣ ਕੇ ਜਾਸੋ ਉਤਪਤੀ ਲਾਗਾ ਮਿਲੇ ਪ੍ਰਤੱਖ ਗੁਸਾਈਆਂ ਕੰਨਾ ਬੜਭਾਗਾ। ਜਦੋਂ ਥੋੜ੍ਹਾ ਜਿਹਾ ਰਹਿ ਗਿਆ, ਧੰਨਾ ਕਹਿਣਾ, ਦੇਖੋ ਮਹਾਰਾਜ ਮੈਂ ਵੀ ਸਵੇਰ ਦਾ ਭੁੱਖਾ ਪਿਆਇਆ, ਮੈਨੂੰ ਵੀ ਕੁਛ ਆਪਣਾ ਸੀ ਭੁੱਖਾ ਛੱਡੋ। ਹੈ ਧੰਨੇ ਨੇ ਛੱਕਿਆ, ਧੰਨਾ ਬੇਨਤੀ ਕਰੋ, ਦੇਖੋ ਮਹਾਰਾਜ ਅੱਜ ਤੀਸਰਾ ਪੈਰ ਹੋ ਗਿਆ ਹੈ, ਆਪਣੇ ਇੰਨੀ ਦੇਰ ਲਗਾ ਤੀ ਭੋਗ ਲਗਾਉਣ ਨੂੰ, ਮੈਂ ਕੰਮ ਕਾਰ ਵਾਲਾ ਬੰਦਾ ਹਾਂ, ਇੰਨਾ ਵਕਤ ਰੋਜ਼ ਜੇ ਲੱਗਣ ਲੱਗਿਆ ਫਿਰ ਤਾਂ ਭਗਤੀ ਬੜੀ ਔਖੀ ਹੈ, ਅੱਜ ਪੜ੍ਹਨ ਦਾ ਹੋਵੇ ਪਹਿਲੀ ਬੇਨਤੀ ਨਾਲ ਪ੍ਰਗਟ ਹੋਇਆ ਕਰੋਗੇ, ਕਹਿੰਦੇ ਧੰਨਿਆ ਐਸਾ ਹੀ ਹੋਇਆ ਕਰੇਗਾ। ਸਾਧ ਸਿੰਘ ਪੜ੍ਹਨ ਲੈ ਲਿਆ, ਇਸ ਤਰੀਕੇ ਸਿਰ ਇਹ ਸਾਰਾ ਫਲ ਕਾਹਦਾ ਸੀ? ਸ਼ਰਧਾ ਦਾ। ਸ਼ਰਧਾ ਧੰਨੇ ਦੇ ਚਿੱਤ ਵਿੱਚ ਹੋ ਆਈ, ਬਿਲਕੁਲ ਹੀ ਅਨਪੜ੍ਹ ਲਖ ਭ੍ਰਸ਼ਟਾਚਾਰ ਜਿਸਾਂ ਦਾ ਮੁੰਡਾ ਹੁੰਦਾ ਹੋਇਆ, ਪਹਿਲੇ ਦਿਨ ਹੀ ਪਰਮਾਤਮਾ ਨੂੰ ਉਸਨੇ ਨਿਰਾਕਾਰ ਤੋਂ ਸਾਕਾਰ ਕਰਕੇ ਬਲਵਾਨ ਸਾਧਨ ਹੈ, ਪਹਿਲੇ ਦਿਨ ਹੀ ਪਰਮਾਤਮਾ ਨੂੰ ਪ੍ਰਗਟ ਕਰਕੇ ਦਿਖਾ ਦਿੱਤਾ। ਇਸ ਵਾਸਤੇ ਜਗਿਆਸੂ ਦੇ ਚਿੱਤ ਵਿੱਚ ਸ਼ਰਧਾ ਹੋਣੀ ਚਾਹੀਦੀ ਹੈ, ਗੁਰੂ ਬਚਨਾਂ ਤੇ ਵਿਸ਼ਵਾਸ, ਆਪਣੇ ਦੇਵ ਤੇ ਵਿਸ਼ਵਾਸ ਐਸਾ ਜੀ ਦੇ ਚਿੱਤ ਵਿੱਚ ਹੈ, ਉਸਨੂੰ ਭਗਤੀ ਕਰਨੀ ਬਹੁਤ ਹੀ ਸੁਖ ਹੈ, ਅਤੇ ਉਸੇ ਦੀ ਭਗਤੀ ਸਲੀਪੀ ਹੋਇਆ ਕਰਦੀ ਹੈ। ਅਤੇ ਸੁਸੰਗੀ ਪੁਰਖ ਵਾਸਤੇ ਤਾਂ ਸ਼ਰਧਾ ਲਾਜ਼ਮੀ ਚੀਜ਼ ਹੈ। ਪ੍ਰਤੀਤ ਜਿਸ ਦੇ ਮਨ ਵਿੱਚ ਹੈ
ਹਾਲਾਂਕਿ ਪ੍ਰਲੋਚਨ ਪੂਰਨ ਪੁਰਖ ਨਹੀਂ ਸੀ, ਨਾ ਤਾਂ ਪ੍ਰੇਤਾ ਸੀ, ਮਾਮੂਲੀ ਕਰਮ ਕਾਲੀ ਬ੍ਰਾਹਮਣ ਸੀ। ਲੇਕਿਨ ਧਨੇ ਦਾ ਵਿਸ਼ਵਾਸ ਉਸਦੇ ਬਚਨ ਤੇ ਹੋ ਆਇਆ, ਜਿਸ ਕਰਕੇ ਉਸਨੇ ਪਹਿਲੇ ਦਿਨ ਹੀ ਪ੍ਰਭੂ ਨੂੰ ਪ੍ਰਗਟ ਕਰ ਲਿਆ। ਇਸ ਕਰਕੇ ਪਹਿਲਾ ਸਾਧਨ ਗੁਰੂ ਜੀ ਸ਼ਰਧਾ ਦੱਸਦੇ ਹਨ, ਤਿੰਨਾਂ ਸਾਧਨਾਂ ਦੀ ਸ਼ਰਧਾ ਨਿਰਮਾਣ ਦਾ ਇਕਾਗਰਤਾ ਤਿੰਨ ਸਾਧਨ ਸੰਗੀ ਪੁਰਸ਼ ਵਾਸਤੇ ਜਿੱਥੇ ਦੱਸੇ, ਉਹਨਾਂ ਸਾਰਿਆਂ ਚੋਂ ਪਹਿਲਾਂ ਸ਼ਰਧਾ ਦੀ ਮੁਕਤਾ ਦੱਸੀ ਗਈ। ਇਸ ਕਰਕੇ ਇਹ ਸ਼ਰਧਾ ਤੋਂ ਬਿਨਾਂ ਇਸ ਮਾਰਗ ਦੇ ਵਿੱਚ ਕਦਮ ਵੀ ਨਹੀਂ ਰੱਖਿਆ ਜਾਂਦਾ। ਜਿੰਨੀ ਜਿੰਨੀ ਜ਼ਿਆਦਾ ਸ਼ਰਧਾ ਸ਼ਰਧਾ ਹੁੰਦੀ ਹੈ, 1% ਤੋਂ ਲਾ ਕੇ 100% ਤੱਕ ਇੱਕ ਜਿਹੀ ਜੀ ਕਿਸੇ ਦੀ ਸ਼ਰਧਾ ਤਾਂ ਉਸਨਾ ਉਸਨੂੰ ਫਲ ਮਿਲਿਆ ਕਰਦਾ। ਇਹ ਅਸੂਲਨ ਗੱਲ ਹੈ। ਇਸ ਕਰਕੇ ਇਹਨੂੰ ਸ਼ਰਧਾ ਪਹਿਲਾ ਦਰਜਾ ਦੱਸਿਆ। ਹੁਣ ਸਮੇਂ ਨੂੰ ਮੁੱਖ ਰੱਖਦੇ ਹੋਏ ਹਾਂ, ਜੱਜ ਵੱਜ ਕੇ ਗੁਰੂ ਸਤੋਤਰ ਵਿੱਚ ਬੋਲੋ, ਉਸ ਤੋਂ ਬਾਅਦ ਅਰਦਾਸ ਵੀ ਸ਼ਾਮਿਲ ਹੋ, ਬਾਅਦ ਵਿੱਚ ਗੁਨਾਵਾਂ ਸੁਣ ਕੇ ਫਿਰ ਚਾਲੇ ਪਾਉਣ ਦੀ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਪੁਰਾ।